नमस्ते सत श्री अकाल एवरीवन, दिस इज नेहा। होप सो तुसी सारे दे सारे जने बहुत वधिया होवोंगे। सो अज दी वीडियो होण लगी आ सिद्धू मूसेवाला दा इंटरव्यू है दिल दीआं गल्लां शो दे विच, जिहदे की होस्ट जी सोनम बाजवा। एंड मैनू इस वीडियो लई बहुत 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 सारे कमेंट्स आए सी तुसी वीडियो बनाओ, दिल दीआं गल्लां शो इंटरव्यू है सिद्धू मूसेवाले दा। सो मैं ऑनेस्टली बताऊं, शायद मैंने ये वीडियो डाली है पहले या फिर नहीं डाली है, मैंने करण ओजला की डाली है। सो देखेंगे, वो तो देख के पता चलेगा, सुन के पता चलेगा, लेकिन आई थिंक मैंने नहीं डाली है ये वीडियो। सो हम सुनेंगे, उनका इंटरव्यू देखेंगे। कल मैंने इंटरव्यू बनाया है सिद्धू मूसेवाले का, पटाखेदार इंटरव्यू जो हुआ था 9X स्टेशन पे। एंड होप सो कि आपको पसंद आया होगा। अगर आपको नहीं आया तो लिंक उसका डिस्क्रिप्शन बॉक्स में मैं डाल दूंगी, आप जाके देखना, बहुत सही इंटरव्यू है उनका। एंड बहुत अच्छी अच्छी बातें उन्होंने बताई है उस इंटरव्यू में। एंड अगेन आज हम उनका इंटरव्यू देखेंगे दिल दीआं गल्लां शो में, जिसमें सोनम बाजवा के साथ सिद्धू मूसेवाला अपना इंटरव्यू दे रहे हैं। सो चलिए फिर बिना टाइम वेस्ट करिए देखते हैं। उससे पहले आप सब्सक्राइब कर दो चैनल को, इंस्टाग्राम का लिंक भी डाला है मैंने डिस्क्रिप्शन बॉक्स में। एंड टारगेट रखती हूँ मैं 500 लाइक्स का, अगर आप करवा दोगे तो बहुत अच्छी बात है, आपको करवाने भी पड़ेंगे, क्योंकि अगर आप करवाओगे तो मुझे बहुत अच्छा लगेगा कि आपने मतलब मेरा साथ दिया, बाकी आपकी खुद की मर्जी है। सो चलिए फिर देखते हैं, सुनते हैं कि क्या पूछा है सोनम बाजवा ने, क्या आंसर दिया है। इतने सभा होता खेड़ खड़ाई है, चलाने की कोशिश करते हैं भी मेरा ए नाल गाना जे मेरा हिसाब किताब लोट हो जाए मेरा उन्होंने। आई एम सॉरी जे किसी को बुरा लगे भी, ये स्टैंड नहीं लेंदे इतने, स्टैंड वाले लोग नहीं है। लोगों मूहे मैं ऐ पेश किया गया भी मैं कोई अत्तवादी हूं या मैं कोई गुंडा हूं, उन्हें जी बंब चलाता उन्हें AK-47 उन्हें वह कराता सारा कुछ। हाँ ये चीज़ तो है, 90% कंट्रोवर्सियां हुई जिन्हें मेरा कोई लेना देना ही नहीं, कह रहा भी सिद्धू हाँ कोई दिक्कत नहीं आ कर दे, उतो मेरी वीडियो बना के तुम वायरल कर दो, उस मेरी की गलती है। पक्षों कराने की कोशिश की गई, परचे करा के जेल भेजने की कोशिश की गई, हजे तक अद्धिया चीजें यही नहीं पता लग्या कि मैनू लेके क्यों गए सी उत्थे। कई बार होया मैंने एक बार कनेडा स्टेज तो माइक ही खोलिया मैं गाँवे गाँवे तो किसी ने कहना यार वीरे हूँ ना थोड़ा जहा लेट हो गया सी तो असं थोड़ा कोई होर काम करना हूँ तुम जाओ तो ना सूँ चंडीगढ़ कोई जान दी रात में, यानी कि चलो उदो ये चीज़ा देख के धुंद च मोटरसाइकिल तुरे फिर सारी रात मोटरसाइकिल क्ढी गए। ਨੌਜਵਾਨਾਂ ਦੀ ਪਸੰਦ ਬਣੇ ਸਿੱਧੂ ਮੂਸੇਵਾਲਾ ਹਮੇਸ਼ਾ ਚਰਚਾ 'ਚ ਰਹਿੰਦੇ ਨੇ। ਸਿੱਧੂ ਦੇ ਗੀਤਾਂ ਦੇ ਨਾਲ ਨਾਲ ਉਸ ਨਾਲ ਜੁੜੀਆਂ ਕੰਟਰੋਵਰਸੀਜ਼ ਵੀ ਚੱਲਦੀਆਂ ਰਹਿੰਦੀਆਂ ਨੇ। ਹਾਲ ਹੀ ਵਿੱਚ ਸਿੱਧੂ ਜ਼ੀ ਪੰਜਾਬੀ ਦੇ ਚਰਚਿਤ ਸ਼ੋਅ ਦਿਲ ਦੀਆਂ ਗੱਲਾਂ 'ਚ ਪਹੁੰਚੇ, ਜਿੱਥੇ ਸਿੱਧੂ ਨਾਲ ਸੋਨਮ ਬਾਜਵਾ ਨੇ ਕਈ ਗੱਲਾਂ ਕੀਤੀਆਂ। ਉੱਥੇ ਹੀ ਸਿੱਧੂ ਦੀਆਂ ਕਈ ਕੰਟਰੋਵਰਸੀਜ਼ ਅਤੇ ਅਣਸੁਣੇ ਕਿੱਸੇ ਵੀ ਸਾਹਮਣੇ ਆਏ। ਤੁਸੀਂ ਵੀ ਮਾਰੋ ਇੱਕ ਨਜ਼ਰ ਇਸ ਵੀਡੀਓ 'ਤੇ। ਕਨਫੈਸ ਕਰੋ ਇੱਕ ਸ਼ਿਕਾਇਤ ਜਿਹੜੀ ਮਿਊਜ਼ਿਕ ਇੰਡਸਟਰੀ ਤੋਂ ਹੈ। ਮਿਊਜ਼ਿਕ ਇੰਡਸਟਰੀ ਤੋਂ ਮੈਨੂੰ ਇੱਕੋ ਹੀ ਸ਼ਿਕਾਇਤ ਹੈ ਵੀ ਇਹ ਸਹੀ ਨੂੰ ਸਹੀ ਨਹੀਂ ਕਹਿੰਦੀ ਤੇ ਗਲਤ ਨੂੰ ਗਲਤ ਨਹੀਂ ਕਹਿੰਦੀ। ਅੱਛਾ ਹਾਂ, ਇਹ ਵੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਸਟੈਂਡ ਨਹੀਂ ਲੈਂਦੀ, ਸਾਰਿਆਂ ਨੂੰ ਨਹੀਂ ਕਹਿੰਦੇ, ਕਈ ਬੰਦੇ ਚੰਗੇ ਵੀ ਹੈਗੇ ਨੇ ਇੱਥੇ ਸਭਾ ਵਧਾ ਖੇਡ ਖੜਾਈਆ ਚਲਾਉਣ ਦੀ ਕੋਸ਼ਿਸ਼ ਕਰਦੇ ਨੇ ਵੀ ਮੇਰਾ ਇਹ ਨਾਲ ਗਾਣਾ ਜੇ ਮੇਰਾ ਹਿਸਾਬ ਕਿਤਾਬ ਲੋਟ ਹੋ ਜੇ ਮੇਰਾ ਉਹ ਨਾਲ ਵੀ ਨਾ, ਉਹ ਨਹੀਂ ਹੈਗਾ ਵੀ ਯਾਰ ਜੇ ਮੈਂ ਸਿੱਧੂ ਨਾਲ ਖੜਾ ਤਾਂ ਸਿੱਧੂ ਨਾਲ ਹੀ ਆ, ਸਿੱਧੂ ਮੇਰੇ ਨਾਲ, ਮੇਰਾ ਤਾਂ ਸੁਭਾਅ ਇਹ ਹੈ ਵੀ ਜਿਹਦੇ ਨਾਲ ਮੈਂ ਖੜ ਗਿਆ ਉਹਦੇ ਗਾਂ 100 ਵਿਰੋਧੀ ਹੋਣਗੇ ਤਾਂ ਸਾਰੇ 100 ਵਿਰੋਧੀ ਮੇਰੇ ਨੇ। ਇੱਥੇ ਉਹ ਸਿਸਟਮ ਕਰਦੇ ਨੇ ਵੀ ਤੇਰੇ ਨਾਲ ਮੈਂ 13, ਇੱਕ ਦੋ ਬੰਦੇ ਹੋਣਗੇ, ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ, ਆਮ ਸੋਰੀ ਜੇ ਕਿਸੇ ਨੂੰ ਬੁਰਾ ਲੱਗੇ ਵੀ ਇਹ ਸਟੈਂਡ ਨਹੀਂ ਲੈਂਦੇ ਇੱਥੇ, ਸਟੈਂਡ ਵਾਲੇ ਲੋਕ ਨਹੀਂ ਹੈਗੇ। ਓਕੇ, ਕਨਫੈਸ ਕਰੋ ਤੁਹਾਡੀ ਕੋਈ ਐਸੀ ਕੰਟਰੋਵਰਸੀ ਜਿਹਦੇ 'ਚ ਕੁਛ ਵੀ ਸੱਚ ਨਹੀਂ ਹੈ। ਸਾਰੀਆਂ ਇਹੋ ਜਿਹੀਆਂ ਜੀ ਕੰਟਰੋਵਰਸੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਉਹੀ ਕਹਿਣਾ ਵੀ ਲੋਕਾਂ ਮੂਹਰੇ ਮੈਨੂੰ ਐਂ ਪੇਸ਼ ਕੀਤਾ ਗਿਆ ਵੀ ਮੈਂ ਕੋਈ ਅੱਤਵਾਦੀ ਹੁੰਦਾ ਜਾਂ ਮੈਂ ਕੋਈ ਗੁੰਡਾ ਹੁੰਦਾ, ਉਹਨੇ ਜੀ ਬੰਬ ਚਲਾਤਾ ਉਹਨੇ AK-47 ਉਹਨੇ ਉਹ ਕਰਾਤਾ ਸਾਰਾ ਕੁਛ ਤੁਹਾਡੇ ਸਾਹਮਣੇ ਸਾਰਾ ਕੁਛ, ਵੀ ਕੋਈ ਦਿੱਕਤ ਨਹੀਂ, ਗਲਤੀਆਂ ਸ਼ਾਇਦ ਅਸੀਂ ਬਹੁਤ ਕੀਤੀਆਂ ਹੋਣਗੀਆਂ ਜ਼ਿੰਦਗੀ ਦੇ ਵਿੱਚ, ਪਰ ਮੇਰੀਆਂ 90% ਕੰਟਰੋਵਰਸੀਆਂ ਇਹੋ ਜਿਹੀਆਂ ਜਿਨ੍ਹਾਂ 'ਚ ਮੇਰਾ ਕੋਈ ਲੈਣਾ ਦੇਣਾ ਹੀ ਨਹੀਂ, ਕੋਈ ਮੈਨੂੰ ਕਿਤੇ ਲਿਜਾ ਕੇ ਖੜਾ ਦਿੰਦਾ ਜੀ, ਉਹਦੀ ਵੀਡੀਓਗ੍ਰਾਫੀ ਕਰਨ ਉਹਦੇ 'ਚ ਮੇਰੀ ਕੀ ਗਲਤੀ ਹੈ। ਹੁਣ ਤੁਸੀਂ ਮੈਨੂੰ ਇੱਥੇ ਸ਼ੋਅ 'ਤੇ ਬੁਲਾਇਆ, ਮੇਰੇ ਲਈ ਤਾਂ ਸੋਨਮ ਮੇਰੀ ਦੋਸਤ ਆ, ਠੀਕ ਹੈ, ਉਹਨੇ ਮੈਨੂੰ ਰਿਕਾਰਡ ਨਾਲ TV 'ਤੇ ਕਿਹਾ ਸਾਰਿਆਂ ਸਾਹਮਣੇ ਵੀ ਯਾਰ ਸਿੱਧੂ ਨਾਲ ਮੈਂ ਗੱਲ ਕਰਨੀ ਚਾਹੁੰਦਾ, ਮੈਂ ਕਿਉਂ ਨਹੀਂ ਆਊਂਗਾ, ਠੀਕ ਹੈ, ਕਿ ਤੁਸੀਂ ਇੱਥੇ ਲਿਆ ਕੇ ਮੈਨੂੰ ਕਹਿ ਦਿਓ ਵੀ ਸਿੱਧੂ ਹਾਂ ਕੋਈ ਦਿੱਕਤ ਨਹੀਂ ਆ ਕਰ ਦੇ, ਉੱਥੋਂ ਮੇਰੀ ਵੀਡੀਓ ਬਣਾ ਕੇ ਤੁਸੀਂ ਵਾਇਰਲ ਕਰ ਦਿਓ, ਉਹ 'ਚ ਮੇਰੀ ਕੀ ਗਲਤੀ ਹੈ। ਹਿਊਮਨ ਕਾਇੰਡ ਹੈ, ਕਈਆਂ ਨੂੰ ਮੈਂ ਨਹੀਂ ਵਧੀਆ ਲੱਗਦਾ, ਕਈਆਂ ਨੂੰ ਕੋਈ ਹੋਰ ਨਹੀਂ ਵਧੀਆ ਲੱਗਦਾ ਹੋਣਾ, ਠੀਕ ਹੈ ਯਾਰ ਵੱਖਰੇਵੇਂ ਹੁੰਦੇ ਨੇ, ਸੋਚਦੇ ਵੱਖਰੇਵੇਂ, ਮੈਨੂੰ ਵੀ ਕਈ ਕਲਾਕਾਰ ਵਧੀਆ ਨਹੀਂ ਸੀ ਲੱਗਦੇ, ਕਈ ਵਧੀਆ ਲੱਗਦੇ ਆ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਬੇਫਾਲਤੂ ਨਫ਼ਰਤ ਕਰੀਏ ਉਸ ਬੰਦੇ ਨੂੰ, ਕੁਛ ਨਾ ਕੁਛ ਫਾਇਦਾ ਚੱਕ ਕੇ ਵੀ ਉਹਨੂੰ ਯਾਰ ਖਤਮ ਕਰਨ ਦੀ ਸੋਚੀ, ਹੈ ਨਾ, ਅਤੇ ਵੀ ਇਹੋ ਜਿਹੀਆਂ ਚੀਜ਼ਾਂ ਬਹੁਤ ਹੈਪਨ ਹੋਈਆਂ ਮੈਨੂੰ, ਡਾਕਟਰ ਪੱਖੋਂ ਕਰਾਉਣ ਦੀ ਕੋਸ਼ਿਸ਼ ਕੀਤੀ ਗਈ, ਪਰਚੇ ਕਰਾ ਕੇ ਜੇਲ੍ਹ ਭੇਜਣ ਦੀ ਕੋਸ਼ਿਸ਼ ਕੀਤੀ ਗਈ,
ਹਜੇ ਤੱਕ ਅੱਧੀਆਂ ਚੀਜ਼ਾਂ ਦਾ ਇਹ ਨਹੀਂ ਪਤਾ ਲੱਗਿਆ ਕਿ ਮੈਨੂੰ ਲੈ ਕੇ ਕਿਉਂ ਗਏ ਸੀ ਉੱਥੇ। ਅੱਛਾ, ਮੇਰਾ ਆਹ ਕਿਉਂ ਹੋ ਗਿਆ, ਮੈਨੂੰ ਸਮਝ ਨਹੀਂ ਆ ਰਿਹਾ ਵੀ ਇਹ ਕੀਤਾ ਕਿਉਂ ਮੇਰੇ ਨਾਲ। ਉਹ ਫਿਰ 6 ਮਹੀਨੇ ਮਗਰੋਂ ਤੁਹਾਨੂੰ ਗੱਲ ਪਤਾ ਲੱਗੂਗੀ ਵੀ ਇਹ ਬਈ ਆਹ ਬੰਦੇ ਨੇ ਤੇਰੇ ਨਾਲ ਆਹ ਕਰਵਾਇਆ, ਜਾਣ ਕੇ ਕਰਵਾਇਆ, ਨਾਲ ਬੈਠੇ ਬੰਦੇ ਖੇਡੀ ਜਾਂਦੇ ਆਹ ਰੌਲਾ ਹੈ। ਇਹ ਤਾਂ ਆਈ ਥਿੰਕ ਹੁਣ ਇੰਨਾ ਦੇਖਣ ਤੋਂ ਬਾਅਦ, ਐਕਸਪੀਰੀਅੰਸ ਤੋਂ ਬਾਅਦ ਓਬਵੀਅਸਲੀ ਤੁਹਾਡੇ ਅੰਦਰ ਇਹ ਮੈਚਿਓਰਿਟੀ ਆਈ, ਸਮਝ ਆ ਗਈ, ਪਰ ਪਹਿਲਾਂ ਕਿੱਦਾਂ ਆਪਣੇ ਆਪ ਨੂੰ ਸਮਝਾਉਂਦੇ ਸੀਗੇ? ਕਿਉਂਕਿ ਬੁਰਾ ਤਾਂ ਐਟ ਦੀ ਐਂਡ ਆਫ ਦਾ ਡੇ ਇਨਸਾਨ ਨੂੰ ਥੋੜਾ ਬੁਰਾ ਤਾਂ ਲੱਗਦਾ, ਹਰਟ ਹੁੰਦਾ ਆ, ਤੇ ਉਦੋਂ ਆਪਣੇ ਆਪ ਨੂੰ ਕਿੱਦਾਂ ਸਮਝਾਉਂਦੇ ਸੀ? ਉਦੋਂ ਐਂ ਜਿਹਾ ਲੱਗਦਾ ਹੁੰਦਾ ਸੀਗਾ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਵੀ ਕਈ ਵਾਰੀ ਹੋਇਆ ਮੈਨੂੰ, ਇੱਕ ਵਾਰੀ ਕੈਨੇਡਾ ਸਟੇਜ ਤੋਂ ਮਾਈਕ ਹੀ ਖੋਲਿਆ ਮੈਂ ਗਾਉਂਦੇ ਗਾਉਂਦੇ ਤੋਂ ਕਿਸੇ ਨੇ, ਤੇ ਬਹੁਤ ਜ਼ਿੰਦਗੀ ਦੇ ਵਿੱਚ ਕਈ ਕਾਲਜ ਜਦੋਂ ਪੜ੍ਹਦਾ ਹੁੰਦਾ ਸੀਗਾ, ਇੱਕ ਵਾਰੀ ਅਸੀਂ ਰਾਤ ਨੂੰ ਕਿਸੇ ਬੰਦੇ ਨੇ ਬੁਲਾ ਲਿਆ ਇੱਥੇ ਵੀ ਭਾਈ ਤੁਹਾਡੇ ਗਾਣੇ ਗੁਣੇ ਸੁਣਦੇ ਹਾਂ ਆ ਜਾਓ। ਅਸੀਂ ਆ ਗਏ ਅਤੇ ਰਾਤ ਨੂੰ ਸਾਨੂੰ ਇੰਨੀ ਧੁੰਦ, ਯਾਨੀ ਕਿ ਆਹ ਦਿਨ ਸੀਗੀ ਉਦੋਂ, ਅਤੇ ਇੰਨੀ ਧੁੰਦ ਜਿੰਨੀ ਅੱਜ ਸੀਗੀ ਜਦੋਂ ਅਸੀਂ ਆਏ ਅਤੇ ਬੰਦੇ ਕੋਲ ਆਇਆ, ਮੈਂ ਹਾਂ ਬਾਈ ਅਸੀਂ ਆ ਗਏ ਜੀ। ਕਹਿੰਦਾ ਯਾਰ ਵੀਰੇ ਹੁਣ ਨਾ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ ਅਤੇ ਅਸੀਂ ਥੋੜ੍ਹਾ ਕੋਈ ਹੋਰ ਕੰਮ ਕਰਦੇ, ਹੁਣ ਤੁਸੀਂ ਜਾਓ ਅਤੇ ਨਾ ਸਾਨੂੰ ਉਹਦਾ ਚੰਡੀਗੜ੍ਹ ਕੋਈ ਜਾਣਦਾ ਜੀ ਰਾਤ ਨੂੰ, ਯਾਨੀ ਕਿ ਚਲੋ। ਉਦੋਂ ਉਹ ਇਹ ਚੀਜ਼ਾਂ ਦੇਖ ਕੇ ਧੁੰਦ 'ਚ ਮੋਟਰਸਾਈਕਲ 'ਤੇ ਤੁਰੇ ਫਿਰੇ ਸੀ, ਸਾਰੀ ਰਾਤ ਮੋਟਰਸਾਈਕਲ 'ਤੇ ਕੱਢੀ ਉਹਦੇ ਨੂੰ। ਫਿਰ ਤੜਕੇ 4 ਵਜੇ ਕਿਸੇ ਮਿੱਤਰ ਦਾ ਨੰਬਰ ਮਿਲਿਆ, ਉਹ ਕਹਿੰਦਾ ਵੀ ਮੇਰੇ ਕੋਲ ਆ ਜਾਓ ਮੇਰੇ ਫਲੈਟ 'ਚ ਆ ਜਾਓ ਨਾ। ਵੀ ਕਈ ਵਾਰੀ ਇਹੋ ਜਿਹੀ ਚੀਜ਼ਾਂ, ਕੋਈ ਨਹੀਂ ਸੀਗਾ ਜਿਹਦੇ ਕੋਲ ਜਾ ਸਕਦੇ ਸੀ ਚੰਡੀਗੜ੍ਹ, ਕੋਈ ਵੀ ਨਹੀਂ ਸੀਗੇ। ਉਹ ਕਾਲਜ ਪੜ੍ਹਦੇ ਹੁੰਦੇ ਸੀ, ਨਾ ਇੰਨੇ ਸੋਰਸਸ ਸੀਗੇ। ਮੈਂ ਮੇਰੀ ਤਾਂ ਹਮੇਸ਼ਾ ਹੀ ਇਹ ਚੀਜ਼, ਇਹ ਫੀਲਿੰਗ ਹੁੰਦੀ ਹੈ ਵੀ ਜਦੋਂ ਮੈਨੂੰ ਕਿਸੇ ਚੀਜ਼ ਤੋਂ ਜ਼ਿਆਦਾ ਰੋਕਿਆ ਜਾਂਦਾ ਨਾ ਤਾਂ ਉਹਦੇ ਪਿੱਛੇ ਕੋਈ ਘੈਂਟ ਚੀਜ਼ ਹੁੰਦੀ ਹੈ। ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੁੰਦੀ ਆ ਤਾਂ ਵੀ ਉਹ ਪਰਮਾਤਮਾ, ਮੈਂ ਕਹਿੰਦਾ ਵੀ ਪਰਖਦਾ ਹੀ ਹੁੰਦਾ ਵੀ ਕੋਈ ਨਹੀਂ, ਵੀ ਥੋੜ੍ਹਾ ਦੇਖਾਂ ਤੈਨੂੰ ਵੀ ਤੂੰ ਕਿੰਨਾ ਕੁ ਮੁਸੀਬਤ ਘੱਲ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਿੱਧੂ ਮੂਸੇਵਾਲੇ ਦੀ ਵੀਡੀਓ, ਜੋ ਕਿ ਉਹਨਾਂ ਦੇ ਦਿਲ ਦੀਆਂ ਗੱਲਾਂ? ਬਹੁਤ ਅੱਛੇ, ਬਹੁਤ ਅੱਛੇ। ਫੁੱਲ ਇੰਟਰਵਿਊ ਤਾਂ ਹੈ, ਲੇਕਿਨ ਉਹਨਾਂ ਨੇ ਕੁਛ ਨਾ ਇਹ ਸਹੀ ਸਹੀ ਸੀ ਚੀਜ਼ਾਂ ਉਠਾ ਕੇ ਡਾਲੀ ਹੈ, ਜਿਸਸੇ ਲੋਕੋਂ ਕੋ ਮਤਲਬ ਬਹੁਤ ਸਾਰਾ ਕੁਛ ਨਾ ਸਿੱਖਣੇ ਕੋ ਮਿਲੇ। ਐਂਡ ਮਤਲਬ ਮਾਈਕ ਛੀਨ ਲਿਆ ਗਿਆ, ਬਟ ਨੌਨਸੈਂਸ ਹੈ ਨਾ, ਕਿਆ ਇਹ ਚੀਜ਼ਾਂ ਮਤਲਬ ਲੋਕ ਕਰਦੇ ਹੈ? ਮੈਨੂੰ ਦੇਖਾ ਹੈ ਆਮ ਸੀ ਜ਼ਿੰਦਗੀ, ਸਭੀ ਕੀ ਲਾਈਫ ਮੈਂ ਐਸੇ ਲੋਕ ਹੈ, ਸਪੈਸ਼ਲੀ ਜੋ ਆਪਣੇ ਕਹਿਤੇ ਨਾ ਸ਼ਰੀਕ ਜਿਨਕੋ ਬੋਲਤੇ ਹੈ, ਵੋ ਤੋ ਹੋਤੇ ਹੀ ਐਸੇ ਹੈ ਕਿ ਕਿਸੀ ਆਪਣੇ ਕੀ ਤਰੱਕੀ ਦੇਖ ਕੇ ਜਲਨੇ ਵਾਲੇ, ਸੜਨੇ ਵਾਲੇ ਹੈ ਨਾ। ਸੋ ਕਿਆ ਕਹੇ ਹੈ ਨਾ, ਉਹਨੇ ਮਤਲਬ ਅੱਛਾ ਕਹਾ ਹੈ ਕਿ ਜੋ ਲੋਕ ਹੈ ਸਟੈਂਡ ਨਹੀਂ ਲੇਤੇ, ਇਹ ਸਿਰਫ ਇੰਡਸਟਰੀ ਕੀ ਬਾਤ ਨਹੀਂ ਹੈ, ਹਮਾਰੀ ਰੀਅਲ ਲਾਈਫ ਕੀ ਬਾਤ ਵੀ ਹੈ। ਲੋਕ ਸਟੈਂਡ ਲੇਣਾ ਬਹੁਤ ਕਮ ਪਸੰਦ ਕਰਦੇ ਹੈ, ਬਹੁਤ ਹੀ ਜ਼ਿਆਦਾ ਕਮ, ਕਿਉਂਕਿ ਸਭੀ ਕੇ ਗੁੱਡ ਬੁੱਕਸ ਮੈਂ ਆਉਣਾ ਚਾਹਤੇ ਹੈ ਕਿ ਮੈਨੇ ਸਟੈਂਡ ਲੈ ਲਈਏ ਤੋ ਮੈਂ ਇਸਕੀ ਨਜ਼ਰ ਮੈਂ ਗਿਰ ਜਾਊਂਗਾ ਜਾਂ ਗਿਰ ਜਾਊਂਗੀ, ਹੈ ਨਾ। ਇਹ ਚੀਜ਼ ਮੁਝੇ ਬਹੁਤ ਗਲਤ ਲੱਗਦੀ ਹੈ। ਆਪਣਾ ਸਟੈਂਡ ਹਮੇਸ਼ਾ ਇਨਸਾਨ ਕੋ ਲੈਣਾ ਚਾਹੀਏ, ਚਾਹੇ ਆਪ ਕੇ ਖਿਲਾਫ 100 ਬੰਦੇ ਖੜੇ ਹੋ ਜਾਏ, ਲੇਕਿਨ ਆਪਕੋ ਆਪਣਾ ਸਟੈਂਡ ਲੈਣਾ ਚਾਹੀਏ। ਆਜ ਨਹੀਂ ਤੋ ਕੱਲ ਆਪਕੋ ਉਸ ਚੀਜ਼ ਕਾ ਫਲ ਜ਼ਰੂਰ ਮਿਲਤਾ ਹੈ। ਹਮੇਸ਼ਾ ਸੱਚ ਕੇ ਸਾਥ ਖੜਾਉਣਾ ਚਾਹੀਏ, ਕਿਉਂਕਿ ਕਭੀ ਵੀ ਝੂਠ ਆਪ ਕਿਤਨਾ ਬੋਲੋਗੇ, ਇੱਕ ਨਾ ਇੱਕ ਦਿਨ ਸੱਚ ਜ਼ਰੂਰ ਸਾਹਮਣੇ ਆਏਗਾ। ਕਿਸੇ ਛੁਪਾਓਗੇ ਆਪ ਲੋਕ, ਯਹਾਂ ਪੇ ਛੁਪਾ ਲੋਗੇ, ਉੱਪਰ ਜਾ ਕੇ ਭਗਵਾਨ ਸੇ ਕੈਸੇ ਛੁਪਾਓਗੇ? ਸੋ ਮੁਝੇ ਸਭ ਸੇ ਅੱਛਾ ਇਹ ਲੱਗਤਾ ਹੈ, ਕਿਉਂਕਿ ਜੋ ਬੰਦਾ ਯਹਾਂ ਸੇ ਉੱਠ ਕੇ ਯਹਾਂ ਤੱਕ ਪਹੁੰਚਾ ਹੈ ਨਾ, ਵਹਾਂ ਉਨਕੀ ਸਕਸੈਸ ਦੇਖਣੇ ਮਜ਼ਾ ਆਤਾ ਹੈ। ਜੋ ਹਮਾਰੇ ਸੇ ਲੋਕ ਹੈ ਵੋ ਐਸੀ ਜਗ੍ਹਾ ਪੇ ਪਹੁੰਚੇ ਤੋ ਉਨਕੋ ਦੇਖਨੇ ਮੇਂ, ਉਨਕੀ ਸਟੋਰੀ ਸੁਣਨੇ ਮੇਂ ਇੱਕ ਅਲੱਗ ਹੀ ਮਜ਼ਾ ਆਤਾ ਹੈ। ਤਭੀ ਮੈਂ ਇੰਟਰਵਿਊ ਸੁਣਦੀ ਰਹਿਤੀ ਹੂੰ, ਕਿਉਂਕਿ ਇੱਕ ਤੋ ਬਹੁਤ ਇੰਸਪੀਰੇਸ਼ਨ ਮਿਲਤੀ ਹੈ ਕਿ ਬਹੁਤ ਕੁਛ ਸਟਰਗਲ ਕਰਾ ਹੈ ਲੋਗੋਂ ਨੇ, ਸਭੀ ਨੇ ਜੋ ਵੀ ਸਿੰਗਰਸ ਹੈ। ਐਂਡ ਹਮੇਂ ਵੀ ਆਪਣੀ ਲਾਈਫ ਮੇਂ ਹਿੰਮਤ ਨਹੀਂ ਹਾਰਨੀ ਚਾਹੀਏ। ਆਪ ਮੇਂ ਸੇ ਮੈਂ ਸਭੀ ਲੋਗੋਂ ਕੋ ਯਹੀ ਬੋਲੂੰਗੀ ਕਿ ਆਪ ਪਲੀਜ਼ ਆਪਣੀ ਲਾਈਫ ਮੇਂ ਮਿਹਨਤ ਕਰਤੇ ਰਹੇ, ਆਪਣੇ ਮਾਂ ਬਾਪ ਕੋ ਪਿਆਰ ਕਰਤੇ ਰਹੇ, ਹਮੇਸ਼ਾ ਉਨਕੀ ਇੱਜ਼ਤ ਕਰਤੇ ਰਹੇ, ਭਗਵਾਨ ਕੋ ਯਾਦ ਕਰਤੇ ਰਹੇ ਟਾਈਮ ਟਾਈਮ ਤੇ, ਕਿਉਂਕਿ ਵੋ ਹੈ ਤੋ ਸਭ ਹੈ। ਐਂਡ ਬਸ ਫਿਰ ਆਪਣੇ ਅੱਜ ਇੰਟਰਵਿਊ ਇੰਜੋਏ ਕੀਆ, ਬਾਕੀ ਆਪ ਕੀ ਕੋਈ ਰਿਕੁਐਸਟ ਹੋਗੀ ਤੋ ਮੁਝੇ ਬਤਾ ਦੇਣਾ, ਕਰੋ ਵੀਡੀਓ ਕੋ ਲਾਈਕ ਐਂਡ ਸ਼ੇਅਰ ਰੱਜ ਕੇ। ਐਂਡ ਮਿਲਤੇ ਹੈ ਅਬ ਹਮ ਨੈਕਸਟ ਸੈਕਸ਼ਨ ਵੀਡੀਓ ਕੇ ਸਾਥ, ਉਸਸੇ ਪਹਿਲੇ ਇੰਸਟਾਗ੍ਰਾਮ ਪੇ ਜਾ ਕੇ ਵੀ ਮੁਝੇ ਫੋਲੋ ਕਰ ਜਾਓ, ਡਿਸਕ੍ਰਿਪਸ਼ਨ ਬਾਕਸ ਮੇਂ ਲਿੰਕ ਆਪਕੋ ਮਿਲ ਜਾਏਗਾ। ਸੋ ਬਾਏ ਗਾਇਜ਼।